Very nice video. Very nice. It is with the immense joy and pride that I stand before you today to mark a truly historical moment in CT University's journey. We gather here to celebrate the inauguration of Punjab's first Avon Cycle Hub, a remarkable collaboration between CT University and Avon Cycles. This reminds me of a quote that fits right this moment. New beginnings are like a blank canvas. You get to paint your masterpiece. I would like to extend my heartfelt gratitude to the teams of CT University and Avon Cycles who have worked tirelessly to bring this vision to life. This partnership is not just about launching a cycle hub. It's about promoting a culture of eco-friendly commuting, health consciousness, and community building. I hope you all will make the most of it. Let's join hands to make our surroundings more livable and sustainable. Avon Cycles, a home we can trust, has been an integral part of countless childhood memories for generations. Today, they prove that innovation and tradition can coexist beautifully. The Avon Cycle Hub represents the fusion of cutting-edge technology with timeless joy of cycling. As we inaugurate Punjab's first Avon Cycle Hub here at CT University today, let us remember that this is not just an event, it's a step forward, a stride towards generation future. I extend my heartfelt gratitude to Avon Cycles for trusting our vision. I also extend my indebtedness to all of you who have joined us to mark this magnificent milestone today. Thank you very much. Let us move forward, because together we can move mountains. And in the end, I always say, keep learning, keep growing. Thank you. It's always said, when two like-minded, motivated teams, they come together, they make things beautiful. And that this comes true today, when Avon Cycle and CT University, they're coming together to start something which has never happened before, a cycle hub. Me talking about cycle hub is something like thief talking about honesty. You can look at the fitness I have. But at the same time, we are always talking, we do represent at CT University about the cultural diversity we have. You can look at me, Ati sir, and then Manmeer sir, and you can find out the cultural diversity we have. So I would like to extend my thanks to Avon team, all the dignitaries we have here, for helping us to build this beautiful thing in our city of Ludhiana, and especially in CT University. Maybe we'll lose some weight now. So thank you, everyone. Thanks for coming. And this is not the end. This is just the beginning of something beautiful to come in. Thank you. Hello, everyone. It is a pleasure to be here at the CT University campus. I would like to congratulate the management of the CT University for taking this great initiative by establishing Avon Cycles Hub in their campus, the first of its kind in this region. This green initiative will certainly help in keeping this beautiful campus carbon free, and also it will encourage many more to start cycling in their daily routine.
Cycling is a perfect activity that helps in keeping our body fit, and also it has numerous health benefits. Students often experience stress while studying, so 10 to 15 minutes of cycle ride every day helps in relieving stress, and it also serves as a stress buster. I must say, it is quite thoughtful of CT University by providing cycles to their students, and we at Avon always support such kind of initiatives. We have provided some of our best cycles, which offers comfortable and a hassle-free ride to the rider. Avon, with the trust and legacy of more than seven decades, produces 3 million cycles annually every year with over 300 variants, and we are also present in the fitness equipment and electric vehicle segment. We are glad to partner with the City University, and we wish for a bright future for the students. Thank you. ਸਤਿ ਸ਼੍ਰੀ ਅਕਾਲ, ਜਤਿੰਦਰ ਸਿੰਘ ਮੇਰਾ ਨਾਮ ਹੈਗਾ, ਔਰ ਪਹਿਲਾਂ ਤਾਂ ਮੁਬਾਰਕਾਂ ਸਾਰਿਆਂ ਨੂੰ ਕਿ ਇਹ ਇਨੀਸ਼ੀਏਟਿਵ ਲਿਆ ਏਵਨ ਸਾਈਕਲ ਔਰ ਸਿਟੀ ਯੂਨੀਵਰਸਿਟੀ ਨੇ, ਕਿ ਮੇਰਾ ਵੀ ਇੱਕ ਡਰੀਮ ਸੀਗਾ ਕਿ ਯਾਰ ਇਹ ਕਲਚਰ ਸਕੂਲਾਂ ਜਾਂ ਕਾਲਜਾਂ 'ਚ ਕਿਉਂ ਨਹੀਂ ਹੈਗਾ, ਸਿਰਫ ਇੱਕ ਕਹਿ ਲਓ ਦਿਹਾੜੀ ਵਾਲੇ ਜਾਂ ਉਹੀ ਸਾਈਕਲ ਕਿਉਂ ਚਲਾਉਂਦੇ ਨੇ, ਜਾਂ ਬਿਲਕੁਲ ਉੱਪਰਲੇ ਲੈਵਲ ਵਾਲੇ ਚਲਾਉਂਦੇ ਨੇ ਕਿ ਜਿਨ੍ਹਾਂ ਨੇ ਕੋਈ ਹਾਈ ਕੰਪੀਟੀਸ਼ਨ ਕਰਨਾ, ਜਿਹੜੇ ਕਿ ਕਾਰਬਨ ਫਾਈਬਰ ਚਲਾਉਂਦੇ ਨੇ, ਮਤਲਬ ਇਹ ਵਿੱਚ ਵਾਲੇ ਕਿੱਥੇ ਜਾਣਗੇ ਇਹ? ਤਾਂ ਇਹ ਚੀਜ਼ ਫੀਲ ਕਰਦੇ ਹੋਏ ਮੈਂ ਤਾਂ ਸਾਈਕਲਿੰਗ ਸ਼ੁਰੂ ਕਰਤੀ ਸੀਗੀ, ਅਤੇ ਸਾਈਕਲਿੰਗ ਵੀ ਮਤਲਬ ਕਿ ਬਹੁਤ ਖੂਬਸੂਰਤ ਮੈਨੂੰ ਲੱਗਦੀ ਹੈ ਚਲਾਉਣੀ, ਅਤੇ ਮੈਂ ਇੱਥੋਂ ਲੁਧਿਆਣੇ ਤੋਂ ਸਟਾਰਟ ਕੀਤਾ ਸੀਗਾ, ਅੰਬਾਲਾ, ਸਹਾਰਨਪੁਰ, ਬਰੇਲੀ, ਅੱਗੇ ਹੁੰਦੇ ਕਾਠਮੰਡੂ, ਕਾਠਮੰਡੂ ਤੋਂ ਸਿਲੀਗੁੜੀ, ਸਿਲੀਗੁੜੀ ਤੋਂ ਗੁਹਾਟੀ, ਅਤੇ ਪਹਿਲਾ ਪਾਰਟ ਮੈਂ ਫੇਜ਼ ਜਿਹੜਾ ਕੰਪਲੀਟ ਕੀਤਾ ਸੀ, ਔਰ ਦੂਸਰਾ ਜਸਟ ਹੁਣ ਰੀਸੈਂਟਲੀ ਵਾਪਸ ਆਇਆ ਮੈਂ ਜਪਾਨ ਤੋਂ, ਇੱਥੋਂ ਬਾਏ ਏਅਰ ਜਪਾਨ ਗਿਆ ਓਸਾਕਾ, ਅਤੇ ਓਸਾਕਾ ਤੋਂ ਨਾਰਾ, ਅੰਦਰ ਨਿਬਾਰੀ, ਟੋਕੀਓ, ਯੋਕੋਹਾਮਾ, ਕਈ ਸ਼ਹਿਰ ਆਏ ਬਿਊਟੀਫੁਲ, ਅਤੇ ਮੈਂ ਉੱਥੇ ਟੋਕੀਓ ਤੱਕ ਰਾਈਡ ਫਿਨਿਸ਼ ਕਰਕੇ ਵਾਪਸ ਆ ਗਿਆ। ਹੁਣ ਇਹ ਮੈਂ ਤਾਂ ਚਲੋ ਕਰੀ ਜਾ ਰਿਹਾ, ਪਰ ਹਰ ਕੋਈ ਕਿਉਂ ਨਹੀਂ ਕਰਦਾ, ਇਹ ਕੁਐਸਚਨ ਮੇਰੇ ਦਿਮਾਗ 'ਚ ਹਮੇਸ਼ਾ ਰਹਿੰਦਾ ਹੈਗਾ। ਤਾਂ ਉੱਥੋਂ ਅਗਰ ਮੈਂ ਦੇਖਾਂ ਤਾਂ ਸਾਈਕਲ ਨੂੰ ਐਜ਼ ਏ ਸਾਈਕਲ ਨਾ ਦੇਖਿਆ ਜਾਵੇ, ਸਾਈਕਲ ਨੂੰ ਇੱਕ ਸਾਈਕਲ ਦਾ ਪਾਰਟ, ਲਾਈਫ ਦੇ ਸਾਈਕਲ ਦਾ ਇੱਕ ਪਾਰਟ ਹੈ ਸਾਈਕਲ, ਮਤਲਬ ਸਾਈਕਲ ਇੱਕ ਸਾਈਕਲ ਨਹੀਂ ਹੈ, ਲਾਈਫ ਦਾ ਜਿਹੜਾ ਸਾਈਕਲ ਆ ਉਹਦਾ ਇੱਕ ਪਾਰਟ ਆ ਸਾਈਕਲ। ਅਗਰ ਉਹ ਐਡ ਕਰ ਦਿੱਤਾ ਜਾਵੇ ਤਾਂ ਗਰੰਟਡ ਆ ਕਿ ਤੁਸੀਂ ਫਿੱਟ ਰਹੋਗੇ, ਕਿਉਂਕਿ ਹਰ ਸਾਈਕਲ 'ਚ ਇੱਕ ਬਿਊਟੀ ਆ, ਜਦੋਂ ਵੀ ਪਰਚੇਸ ਕਰੋਗੇ ਤੁਹਾਨੂੰ ਇੱਕ ਫਿਟਨੈਸ ਦਾ ਟੋਕਨ ਨਾਲ ਹੀ ਮਿਲੇਗਾ, ਕਿਉਂਕਿ ਸਾਈਕਲ ਦੇ ਨਾਲ ਫਿਟਨੈਸ ਫ੍ਰੀ ਮਿਲਦੀ ਆ। ਇਹ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ, ਪਰ ਅੱਜ ਤੋਂ ਬਾਅਦ ਇਹ ਖਿਆਲ ਰੱਖਿਓ, ਸਾਈਕਲ ਦੇ ਨਾਲ ਫਿਟਨੈਸ ਬਿਲਕੁਲ ਫ੍ਰੀ ਮਿਲਦੀ ਆ, ਫ੍ਰੀ ਆਫ ਕੋਸਟ ਮਿਲਦੀ ਆ, ਸਿਰਫ ਉਹਨੂੰ ਸਾਈਕਲ ਦਾ ਇੱਕ ਪਾਰਟ ਹੀ ਬਣਾਉਣਾ, ਹੋਰ ਕੁਛ ਨਹੀਂ ਬਣਾਉਣਾ ਹੈਗਾ। ਅਤੇ ਇੱਕ ਮੇਰੀ ਔਫਰ ਵੀ ਹੈਗੀ ਆ, ਜਿੱਥੇ ਤੱਕ ਮੇਰੀ ਆਵਾਜ਼ ਜਾਊਗੀ, ਅਤੇ ਮੈਂ ਇੱਕ ਵਰਲਡ ਟੂਰ ਡਿਕਲੇਅਰ ਕੀਤਾ ਹੋਇਆ ਜਿਹਦੇ ਕਿ ਮੈਂ ਸਾਈਕਲ 'ਤੇ ਹੀ ਕਰਦਾ ਹੈਗਾ, ਕੋਈ ਵੀ ਇਸ ਪਾਰਟ ਬਣਨਾ ਚਾਹੁੰਦਾ ਇਸ ਜਰਨੀ ਦਾ ਤਾਂ ਮੈਨੂੰ ਜ਼ਰੂਰ ਕੰਟੈਕਟ ਕਰੋ, ਕਿਉਂਕਿ ਮੈਂ ਇਸ ਸਾਈਕਲ ਨੂੰ ਕਾਫੀ ਜ਼ਿਆਦਾ ਪਿਆਰ ਕਰਦਾ ਔਰ ਪ੍ਰਮੋਟ ਕਰਨਾ ਚਾਹੁੰਦਾ, ਜਿਹਦੇ ਵਿੱਚ ਏਵਨ ਸਾਈਕਲ ਔਰ ਸਿਟੀ ਯੂਨੀਵਰਸਿਟੀ ਨੇ ਮੈਨੂੰ ਇੱਕ ਰਸਤਾ ਦਿਖਾਤਾ ਯਾਰ, ਜੇ ਐਡੇ ਵੱਡੇ ਵੱਡੇ ਦਿੱਗਜ ਬੰਦੇ ਇਸ ਚੀਜ਼ ਨੂੰ ਲੈ ਸਕਦੇ, ਮੈਂ ਤਾਂ ਕਿਉਂ ਨਾ ਜੁੜਾਂ ਇਹਨਾਂ ਨਾਲ। ਤਾਂ ਇਸ ਕਰਕੇ ਮੈਨੂੰ ਕਾਲ ਆਈ ਸੀ, ਮੈਂ ਫਿਰ ਇੱਥੇ ਫਟਾਫਟ ਪਹੁੰਚ ਵੀ ਗਿਆ, ਕਿਉਂਕਿ ਓਪਰਚੁਨਿਟੀ ਮੈਂ ਨਹੀਂ ਛੱਡਣੀ ਚਾਹੁੰਦਾ ਸੀਗਾ, ਇਹ ਜ਼ਰੂਰੀ ਸੀਗੀ, ਤਾਂ ਇਹ ਚੀਜ਼ ਹੈਗੀ ਆ। ਬਾਕੀ ਥੈਂਕ ਯੂ, ਕਦੇ ਕੋਈ ਮੇਰਾ ਪਾਰਟ ਬਣਨਾ ਚਾਹੁੰਦਾ ਪਾਰਟ ਬਣ ਸਕਦਾ, ਅਤੇ ਮੈਂ ਉਹਦੇ ਲਈ ਵੈਲਕਮ ਕਰੂੰਗਾ। ਸ਼ੁਕਰੀਆ। ਹੁਣ ਐਕਟੀਵਾ ਤਾਂ ਸ਼ੁਰੂ ਕਰਤਾ ਜੀ ਥੋੜ੍ਹੇ ਥੋੜ੍ਹੇ ਜਦੋਂ ਵੱਡੇ ਹੁੰਦੇ ਆ, ਪਰ ਮੈਂ ਅਜੇ ਇਹੀ ਚਾਹੁੰਦਾ ਵੀ ਐਜ਼ ਏ ਮੈਂ ਪ੍ਰੋਫੈਸ਼ਨਲ ਨੂੰ ਲਿਆ ਸੀ ਸਾਈਕਲਿੰਗ ਨੂੰ, ਅਸੀਂ ਹੈਲਦੀ ਵੀ ਬਹੁਤ ਰਹੇ ਹਾਂ, ਫਿੱਟ ਵੀ ਰਹੇ ਹਾਂ, ਕਾਫੀ ਟੂਰ ਕੀਤੇ ਸਾਡੇ ਟਾਈਮ, ਜਿਹੜੇ ਜ਼ਿਆਦਾ ਟੂਰ ਸੀ ਰਸ਼ੀਆ ਨਾਲ ਕੋਲੈਬਰੇਸ਼ਨ ਜ਼ਿਆਦਾ ਹੁੰਦੀ ਸੀ ਸਾਡੀ ਸਪੋਰਟਸ ਦੀ,
ਸਾਡੇ ਕੈਂਪਸ ਜਿਹੜੇ ਰਸ਼ੀਆ 'ਚ ਜ਼ਿਆਦਾ ਲੱਗ ਰਹੇ ਸੀਗੇ ਜਾਂ ਚੈਕਸਲੋਵਾਕੀਆ ਬਿਲਕੁਲ ਉਸ ਨੇੜੇ ਜਿਹੜੇ ਜਿਹੜੇ ਸੀਗੇ ਉੱਥੇ ਕੰਟਰੀਜ਼ ਅਸੀਂ ਜਾਂਦੇ ਸੀਗੇ। ਮੇਗਾ ਜੈਨ ਬੈਠੇ ਆ, ਇਹਨਾਂ ਨੇ ਵੀ ਸਾਡੇ ਕੋਲੋਂ ਟ੍ਰੇਨਿੰਗ ਲਈ ਅਤੇ ਕਾਫੀ ਅਚੀਵਮੈਂਟਸ ਇਹਨਾਂ ਦੀਆਂ ਵੀ ਹੈਗੀਆਂ ਨੇ, ਇਹ ਵੀ ਇੰਟਰਨੈਸ਼ਨਲ। ਫ੍ਰੀ ਆਫ ਕੋਸਟ ਤੁਹਾਨੂੰ ਸਟ੍ਰੈਸ ਬਸਟਿੰਗ ਦੀਆਂ ਮੈਡੀਸਨ ਹੈ ਇਹ ਤੁਹਾਡੇ ਲਈ, ਜੇ ਤੁਸੀਂ ਰੋਜ਼ ਸਾਈਕਲਿੰਗ ਰਾਈਡ ਕਰਦੇ ਹੋ ਲੰਗਸ ਤੁਹਾਡੇ ਡਿਵੈਲਪ ਹੁੰਦੇ ਆ। ਕੋਵਿਡ 'ਚ ਆਪਾਂ ਸਾਰਿਆਂ ਨੇ ਦੇਖਿਆ ਵੀ ਸਾਈਕਲਿੰਗ ਦਾ ਕਿੰਨਾ ਵੱਡਾ ਰੋਲ ਰਿਹਾ ਕੋਵਿਡ ਤੋਂ ਆਪਾਂ ਨੂੰ ਬਚਾਉਣ ਲਈ, ਬਟ ਆਪਾਂ ਫਿਰ ਉਹ ਕਹਿੰਦੇ ਨਾ ਵੀ ਰੱਬ ਨੇ ਇੱਕ ਸ਼ਕਤੀ ਦਿੱਤੀ ਆ ਭੁੱਲਣ ਦੀ, ਅਤੇ ਜਦੋਂ ਕੋਵਿਡ ਦਾ ਦੌਰ ਨਿਕਲਿਆ ਸੀ ਫਿਰ ਉਹੋ ਜਿਹੀ ਕਾਰਾਂ 'ਤੇ ਯੂਨੀਵਰਸਿਟੀ ਅਤੇ ਮਨਦੀਪ ਸਰ ਦਾ ਥੈਂਕਸ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਇੱਕ ਇਨਵੀਟੇਸ਼ਨ ਦਿੱਤਾ ਅਤੇ ਇਸ ਕਾਬਿਲ ਸਮਝਿਆ। ਇੱਕ ਮੈਂ ਸਰ ਤੋਂ ਰਿਕੁਐਸਟ ਕਰੂੰਗੀ, ਸਰ ਨੇ ਕਿਹਾ ਸੀ ਮੇਰੇ ਮਾਇੰਡ 'ਚ ਮੈਂ ਸਾਈਕਲਿੰਗ ਬਹੁਤ ਕਰਦੀ ਹਾਂ, ਮੇਰੇ ਐਕਸੀਡੈਂਟ ਵੀ ਬਹੁਤ ਹੋਏ ਹੈ, ਔਰ ਦੁਨੀਆ ਦੀ ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਜੋ ਮੈਨੂੰ ਡੀਮੋਟੀਵੇਟ ਕਰ ਸਕੇ ਕਿ ਮੈਂ ਸਾਈਕਲਿੰਗ ਨਹੀਂ ਕਰਨੀ। ਹਾਲੇ ਲਾਸਟ ਹੀ ਮੇਰਾ ਬਹੁਤ ਮੇਜਰ ਐਕਸੀਡੈਂਟ ਹੋਇਆ, ਮੈਂ ਮੌਤ ਦੇ ਮੂੰਹ 'ਚੋਂ ਬਚ ਕੇ ਆਈ ਹਾਂ, ਪਰ ਫਿਰ ਵੀ ਮੈਂ ਰੋਡ 'ਤੇ ਨਿਕਲਦੀ ਹਾਂ। ਮੈਨੂੰ ਕੋਈ ਡਿਪਰੈਸ਼ਨ ਹੁੰਦਾ ਹੈ, ਮੈਂਟਲੀ ਕੋਈ ਹੁੰਦੀ ਹੈ ਪ੍ਰੋਬਲਮ, ਮੈਂ ਆਪਣਾ ਇੱਕ JBL ਸਪੀਕਰ ਹੈ ਅਤੇ ਸਾਈਕਲ ਹੈ ਮੇਰਾ ਜੋ ਮੈਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਰਿਕੁਐਸਟ ਹੈ ਹੱਥ ਜੋੜ ਕੇ ਕਿ ਆਪਾਂ ਸਾਈਕਲਿੰਗ ਜਦੋਂ ਆਪਾਂ ਕਰਾਂਗੇ ਤਾਂ ਆਪਣੇ ਹੋਰ ਬਹੁਤ ਮੋਟੀਵੇਟ, ਆਪਾਂ ਨੂੰ ਲੋਕ ਦੇਖ ਕੇ ਮੋਟੀਵੇਟ ਹੋਣਗੇ। ਥੈਂਕ ਯੂ ਸੋ ਮਚ ਜੋ ਤੁਸੀਂ ਇਨੀਸ਼ੀਏਟ ਲਿਆ ਇਹ, ਆਪਾਂ ਅੱਗੇ ਸਕੂਲਾਂ 'ਚ ਮੇਰਾ ਡ੍ਰੀਮ ਸੀਗੀ ਆਪਾਂ ਪੇਰੈਂਟਸ ਨੂੰ ਵੀ ਇਹ ਮੋਟੀਵੇਟ ਕਰੀਏ ਕਿ ਤੁਸੀਂ ਜਦੋਂ ਬੱਚਿਆਂ ਨੂੰ ਨਹੀਂ ਇਹ ਕੋਈ ਐਕਟਿਵਾ ਬਾਈਕ ਕਾਰ ਨਹੀਂ ਦਿਓਗੇ ਉਹਨਾਂ ਨੂੰ 10th ਤੱਕ ਤੋਂ, ਈਵਨ ਦੈਨ ਤੁਸੀਂ ਸਾਈਕਲ 'ਤੇ ਜਾਣ ਵਾਸਤੇ ਕਰ ਸਕਦੇ ਹੋ ਵੀ ਤੁਸੀਂ ਸਾਈਕਲਿੰਗ 'ਤੇ ਹੀ ਜਾਣਾ ਸਕੂਲ, ਵੀ ਆਪਾਂ ਇਹ ਸਕੂਲਾਂ 'ਚ ਵੀ ਕਲਚਰ ਲਿਆਈਏ। ਸਿਟੀ ਯੂਨੀਵਰਸਿਟੀ ਨੇ ਬਹੁਤ ਵਧੀਆ ਇਨੀਸ਼ੀਏਟਿਵ ਲਿਆ, ਉਹਦੇ ਵਾਸਤੇ ਬਹੁਤ ਬਹੁਤ ਕੰਗ੍ਰੈਟਸ ਸਭ ਨੂੰ, ਥੈਂਕ ਯੂ ਸੋ ਮਚ। ਸਰ ਮਨਦੀਪ ਸਿੰਘ ਜੀ ਜੋ ਕਿ ਏਵਨ ਸਾਈਕਲ ਦੇ ਮਾਲਿਕ ਦੇ ਨਾਲ, ਉਹਨਾਂ ਦੇ ਨਾਲ ਆਏ ਉਹਨਾਂ ਦੇ ਮੈਨੇਜਰ ਸਾਹਿਬ, ਸਭੀ ਕੋ ਯਹਾਂ ਕਾ ਆਨੇ ਕੇ ਲੀਏ ਧੰਨਵਾਦ। ਮੈਂ ਈਵਨ ਕੋ ਅਗਰ ਅੱਜ ਉਸਕਾ ਨਾਮ ਆਪ ਥੋੜ੍ਹਾ ਸਾ ਐਡ ਆਊਟ ਕਰ ਲੀਜੀਏ, ਓਨਲੀ ਵਨ ਕਰ ਦਿੱਤੇ ਹੈ। ਨੰਬਰ ਵਨ ਤੋਂ ਹੋਤਾ ਹੀ ਹੈ, ਸਭੀ ਨੰਬਰ ਵਨ ਬਣਨਾ ਚਾਹਤੇ ਹੈ, ਲੇਕਿਨ ਓਨਲੀ ਵਨ ਬਹੁਤ ਕਮ ਹੋਤੇ ਹੈ। ਈਵਨ ਨੇ ਹਮਾਰਾ ਵਰਲਡ ਮੇ, ਸਾਰੇ ਵਰਲਡ ਮੇ ਨਾਮ ਉੱਚਾ ਕੀਆ ਹੁਆ ਹੈ, ਇਸਕੇ ਲੀਏ ਮੈਂ ਬਹੁਤ ਆਭਾਰੀ ਹੂੰ। ਆਪਨੇ ਯਹਾਂ ਆਕਰ ਹਮਾਰੇ ਸਾਥ ਜੋ ਕੋਲਾਬਰੇਸ਼ਨ ਕੀਆ, ਹਮਾਰੇ ਬੱਚੋਂ ਕੋ ਜੋ ਵੀ ਆਗੇ ਮਿਲਣੇ ਜਾ ਰਹਾ ਹੈ, ਬਹੁਤ ਹੀ ਬੜੀਆ ਹੈ। ਹਮ ਬੜੇ ਫਖਰ ਸੇ ਕਹੇਂਗੇ ਕਿ ਇਹ ਵਨ ਜੀ ਨੇ ਹਮਾਰੇ ਆਕਰ ਯਹਾਂ ਹਬ ਬਣਾਇਆ ਹੈ। ਤੋ ਅੱਜ ਅਭੀ ਯਹ ਬਾਤ ਹੋ ਰਹੀ ਸੀ ਕਿ ਜੋ ਡਾਇਰੈਕਟਰ ਸਾਹਿਬ ਹੈ ਉਹ ਕਹਿ ਰਹੇ ਥੇ ਵੀ ਇਹ ਸਾਈਕਲ ਵਾਲਾ ਕਾਮ ਗਲੈਮਰਸ ਨਹੀਂ ਕਭੀ ਬਣ ਪਾਇਆ। ਤੋ ਦੇਖੀਏ ਹੋਤਾ ਕਿਆ ਹੈ ਕਿ ਹਮੇ ਜ਼ਰੂਰੀ ਨਹੀਂ ਹੈ ਕਿ ਜੋ ਵੀ ਹਮਾਰੇ ਦਿਮਾਗ ਮੇਂ ਸਭਸੇ ਉੱਚੀ ਚੀਜ਼ ਹੈ ਯਾਨੀ ਕਿ ਗਲੈਮਰ, ਉਹ ਹਰ ਚੀਜ਼ ਮੇਂ ਗਲੈਮਰ ਹੋ। ਕੁਛ ਚੀਜ਼ੇ ਕੋ ਜੋ ਵੀ ਹੈ ਉਸੀ ਕੋ ਉਸੀ ਹਾਲਾਤ ਮੇਂ ਰਹਿਣੇ ਦੇਣਾ ਚਾਹੀਏ। ਤੋ ਸਾਈਕਲ ਜੋ ਹੈ ਜੋ ਜਬ ਯੇ ਸਟਾਰਟ ਹੁਆ ਥਾ ਤੋ ਉਸ ਵਕਤ ਯੇ ਜ਼ਰੂਰਤ ਥੀ। ਅਬ ਧੀਰੇ ਧੀਰੇ ਹਮਨੇ ਕਾਰੇ ਲੈ ਲਈ, ਬਾਈਕ ਲੈ ਲੀਏ, ਇੱਕ ਉਹ ਸਫਿਸਟੀਕੇਟਡ ਸੀ ਚੀਜ਼ ਰਹਿ ਗਈ ਕਾਰੇ, ਔਰ ਇਸਕੋ ਹਮ ਪੀਛੇ ਛੋੜ ਦੀਏ ਹੈ। ਮੈਡਮ ਨੇ ਬਹੁਤ ਬੜੀਆ ਕਿਹਾ ਕਿ ਮੈਨੂੰ ਜਬ ਵੀ ਕੋਈ ਡਿਪਰੈਸ਼ਨ ਹੋਤਾ ਹੈ, ਮੈਂ ਪ੍ਰੋਬਲਮ ਮੇਂ ਹੋਤੀ ਹੂੰ, ਤੋ ਮੈਂ ਸਾਈਕਲ ਸੇ ਆਪਣਾ ਸਫ਼ਰ ਤੈਅ ਕਰਤੀ ਹੂੰ, ਔਰ ਉਸਸੇ ਮੈਨੂੰ ਕਾਫੀ ਐਨਰਜੀ ਮਿਲਤੀ ਹੈ। ਇਸਕੋ ਹਮ ਯੇ ਨਾ ਕਰੇਂ ਕਿ ਯੇ ਸਾਈਕਲ ਅਗਰ 5-6 ਹਜ਼ਾਰ ਕਾ ਹੈ, ਬਾਈਕ ਮਹਿੰਗੀ ਹੈ, ਕਾਰ ਉਸਸੇ ਮਹਿੰਗੀ ਹੈ, ਸਾਈਕਲ ਕੋ ਹਮ ਸਾਈਕਲ ਰਹਿਣੇ ਦੇ। ਔਰ ਇਸਕੀ ਆਪਣੀ ਜੋ ਕਿ ਲੁਧਿਆਣਾ ਕੀ ਇੰਡਸਟਰੀ ਹੈ ਸਭਸੇ ਨੰਬਰ ਵਨ ਹੈ ਆਲ ਓਵਰ ਵਰਲਡ ਮੇਂ, ਮੇਰੇ ਹਿਸਾਬ ਸੇ ਅਭੀ
ਮਨਦੀਪ ਸਿੰਘ ਜੀ ਬਤਾ ਰਹੇ ਥੇ 2 ਲੱਖ ਹਰ ਮਹੀਨੇ ਸਾਈਕਲ ਲੁਧਿਆਣਾ ਸੇ ਬਨਤਾ ਹੈ, ਕੁਛ ਇਨਕਾ ਵਹਾਂ ਸ਼ਾਇਦ ਬਿਹਾਰ ਮੇਂ ਵੀ ਹੈ, ਵਹਾਂ 10,000 ਬਨਤਾ ਹੈ। ਤੋ ਹਮੇਂ ਬਹੁਤ ਹੀ ਫਖਰ ਹੈ, ਇਸਸੇ ਬੜੀਆ ਜੋ ਵੀ ਆਪ ਬਾਬਾ ਸਾਹਿਬ ਕਰ ਰਹੇ ਹੈ ਔਰ ਸਾਈਕਲ ਕੇ ਨਾਮ ਸੇ ਹਮ ਹਮੇਂ ਹਮੇਸ਼ਾ ਹੀ ਜਬ ਕਹੀ ਕਹਿ ਜਾਤੇ ਹੈ ਕਿ ਹਮ ਲੁਧਿਆਣਾ ਮੇਂ, ਵੋ ਕੇ ਪੁੱਛਤੇ ਹੈ ਕਿ ਵਹਾਂ ਵੋ ਜੋ ਸਾਈਕਲ ਵਾਲੀ ਯਾਨੀ ਕਿ ਈਵਨ ਸਾਈਕਲ ਵਾਲੇ ਲੁਧਿਆਣਾ ਮੇਂ ਹੈ। ਤੋ ਇਸਕੇ ਲੀਏ ਮੈਂ ਧੰਨਵਾਦ ਕਹਿਤਾ ਹੂੰ ਕਿ ਆਪ ਯਹਾਂ ਆਏ ਔਰ ਹਮਾਰਾ ਮਾਨ ਬੜਾਇਆ। ਥੈਂਕ ਯੂ ਵੈਰੀ ਮਚ। At this time, I would like to take this moment to welcome Engineer Sukhwinder Singh Bindra ji, the ex-chairman of Punjab Youth Development Board, Government of Punjab, whose commitment to youth empowerment and sports development has made a lasting impact. At this moment, sir, I would like to request you to come on stage and address the esteemed dignitaries. Morning, you know, sab to pehle my sincere apologies for being late. Secondly, main pehle hi mainu aksar chance mila hai itthe aanda aur main hamesha sochda ki bhi universities bahut sari hai, kuch naam nu hai, waqai kuch changa kam kar rahi hai, kyunki kehnde ne student ek university de vich aanda hai, mental fitness na only physical fitness bahut ahmiyat rakhdi hai. ਫਿਜ਼ੀਕਲ ਮੈਂਟਲ ਫਿੱਟ ਸਟੂਡੈਂਟ ਉਹੀ ਹੋਏਗਾ ਜਿਹੜਾ ਫਿਜ਼ੀਕਲੀ ਫਿੱਟ ਹੋਏ। ਔਰ ਅੱਜ ਜੋ ਉਪਰਾਲਾ ਯੂਨੀਵਰਸਿਟੀ ਨੇ ਕੀਤਾ, ਆਈ ਥਿੰਕ ਬਹੁਤ ਕਾਬਲੇ ਤਾਰੀਫ ਹੈ। ਇਟਸ ਅ ਇਗਜ਼ਾਮਪਲ, ਇਟਸ ਅ ਰੋਲ ਮਾਡਲ ਫੋਰ ਆਲ ਦ ਜਿੰਨੀਆਂ ਵੀ ਯੂਨੀਵਰਸਿਟੀਜ਼ ਹੈ, ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਸ਼ਨਸ ਹੈ। ਮੈਂ US ਵੀ ਗਿਆ, ਮੈਂ ਸਾਰਾ ਵਰਲਡ ਘੁੰਮਿਆ, ਪਰ ਮੈਂ ਉੱਥੇ ਬਹੁਤ ਸਾਰੀ ਯੂਨੀਵਰਸਿਟੀਜ਼ ਗਿਆ। ਮੈਂ ਉੱਥੇ ਦੇਖਿਆ ਕਿ ਵੀ ਐਜੂਕੇਸ਼ਨ ਤਾਂ ਬਹੁਤ ਚੰਗੀ ਹੈ, ਉਹ ਬਹੁਤ ਅਹਿਮੀਅਤ ਦਿੰਦੇ ਆ ਫਿਜ਼ੀਕਲ ਫਿਟਨੈਸ ਪ੍ਰੋਗਰਾਮਸ ਆ, ਉੱਥੇ ਡਿਵੈਲਪਮੈਂਟ ਪ੍ਰੋਗਰਾਮਸ ਬਣੇ ਹੋਏ ਆ ਜੋ ਕਿ ਸਾਡੇ ਇੱਥੇ ਨਹੀਂ ਹੈਗੇ। ਹੁਣ ਤੁਸੀਂ ਅੱਜ ਮੈਨੂੰ ਪਤਾ ਚੱਲਿਆ, ਐਂਡ ਥੈਂਕਸ ਟੂ ਦ ਯੂ ਨੋ ਏਵਨ ਸਾਹਿਬ, ਜਿਹੜੇ ਏਵਨ ਸਾਈਕਲ ਵਾਲੇ ਆ, ਓਂਕਾਰ ਜੀ ਨਾਲ ਮੈਂ ਬਹੁਤ ਪੁਰਾਣਾ ਰਿਸ਼ਤਾ ਰਿਹਾ, ਮਨੋਰਾ ਜੀ ਇਕੱਠੇ ਸਕੂਲਿੰਗ ਹੁੰਦੇ ਸੀਗੇ ਸੈਕਿੰਡ ਹਾਰਡੀ ਯੂਨੋ ਕਾਨਵੈਂਟ ਸਕੂਲ 'ਚ। ਅਤੇ ਦੇਖੋ ਪਰ ਜੇ ਇੱਦਾਂ ਦੀ ਇੰਡਸਟਰੀਜ਼ ਅੱਗੇ ਆਉਂਦੀਆਂ, ਦਿਸ ਇਜ਼ ਫੋਰ ਦ ਬੈਟਰਮੈਂਟ ਆਫ ਦ ਯੂਥ, ਬੈਟਰਮੈਂਟ ਆਫ ਦ ਸਟੂਡੈਂਟਸ। ਇੱਕ ਆਪਦੇ ਕੋਲੋਂ ਇਗਜ਼ਾਮਪਲਸ ਬਹੁਤ ਸਾਰੀਆਂ, ਇਹਨਾਂ ਕੋਲ ਵੀ ਬਹੁਤ ਸਾਰੀ ਓਪਰਚੁਨਿਟੀਜ਼ ਹੁੰਦੀਆਂ, ਪਰ ਇਹਨਾਂ ਨੇ ਸੋਚਿਆ ਕਿ ਨਹੀਂ, ਅਸੀਂ ਸਟੂਡੈਂਟਸ ਦੀ ਫਿਟਨੈਸ ਦੇ ਲਈ ਇੱਕ ਸਾਈਕਲ ਹੱਬ ਖੋਲ੍ਹਣਾ ਚਾਹੁੰਦੇ ਹਾਂ, ਜਿਹਦਾ ਜਿੱਦਾਂ ਨੇ ਸਾਈਕਲਸ ਮਤਲਬ ਕਿ ਯੂਨੀਵਰਸਿਟੀ ਨੂੰ ਦਿੱਤੇ। ਪਰ ਉਹ ਯੂਨੀਵਰਸਿਟੀ ਦਾ ਵੀ ਬਹੁਤ ਸੋਹਣਾ ਕਿ ਇੱਕ ਆਈਡੀਆ ਲੈ ਕੇ ਆਇਆ ਕਿ ਇੱਥੇ ਸਾਰਿਆਂ ਨੇ ਇੱਕ ਟੇਬਲ 'ਤੇ ਬੈਠ ਕੇ ਦੇ ਮੇਡ ਦਿਸ ਥਿੰਗ ਹੈਪਨ। ਸੋ ਮੇਰੇ ਖਿਆਲ ਤਾਂ ਜਿੰਨਿਆਂ ਦਾ ਵੀ ਰੋਲ ਆ ਰਹੇ, ਟੀਚਰ ਸਟਾਫ ਸਭ ਨੇ ਕੋਆਰਡੀਨੇਟ ਕੀਤਾ ਹੋਵੇ, ਵਿੱਚ ਓਬਵੀਅਸਲੀ ਚੇਅਰਮੈਨ ਸਾਹਿਬ ਦਾ ਵਿਜ਼ਨ ਹੈ ਇਸ ਚੀਜ਼ ਦੇ ਵਿੱਚ, ਯੂ ਨੋ ਉਹ ਚਾਹੁੰਦੇ ਕਿ ਬਈ ਦਿਸ ਜਿਹੜੇ ਸਟੂਡੈਂਟਸ ਹੈ ਦੇ ਸ਼ੁੱਡ ਗੈਟ ਦ ਬੈਸਟ ਬੈਸਟ ਹੋਣ, ਜੇ ਫਿਜ਼ੀਕਲ ਫਿੱਟ ਹੋਣਗੇ। ਦੇਖੋ ਹੁਣ ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਹਰ ਇੱਕ ਸਰਕਾਰ ਕੋਈ ਵੀ ਆਉਂਦੀ ਹੈ ਉਹਦਾ ਰੋਲ ਹੁੰਦਾ ਕਿ ਆਪਾਂ ਕਿਵੇਂ ਆਪਾਂ ਡਰੱਗਸ ਤੋਂ ਦੂਰ ਕਰੀਏ। ਓਬਵੀਅਸਲੀ ਜਿਹੜਾ ਸਟੂਡੈਂਟ ਫਿਜ਼ੀਕਲੀ ਫਿੱਟ ਹੋਊਗਾ ਉਹ ਡਰੱਗਸ ਵੱਲ ਨਹੀਂ ਜਾਏਗਾ, ਉਹਨੂੰ ਆਪਣੀ ਫਿਟਨੈਸ 'ਤੇ ਹੋਊਗਾ। ਜੋ ਫਿਜ਼ੀਕਲੀ ਫਿੱਟ ਹੈ ਉਹ ਮੈਂਟਲੀ ਬਹੁਤ ਸੋਹਣਾ ਪਾਰਟ ਲਏਗਾ, ਪੜ੍ਹੇਗਾ, ਇੱਕ ਚੰਗਾ ਇੱਕ ਉਹ ਡਮੀ ਨਹੀਂ ਹੋਏਗਾ, ਕਿਉਂਕਿ ਸਾਈਕਲਿਸਟ ਸਪੋਰਟਸ ਕੋਈ ਵੀ ਹੋਵੇ, ਪ੍ਰੋਫੈਸ਼ਨ ਸਪੋਰਟਸ ਹੈ ਨਹੀਂ ਕਿ ਸਾਈਕਲਿੰਗ ਨਾਲ ਤਾਂ ਨਹੀਂ, ਉਹ ਬਹੁਤ ਸਾਰੇ ਬੈਨੀਫਿਟਸ ਹੈ, ਉਹ ਸਟੂਡੈਂਟਸ ਨੂੰ ਬੈਨੀਫਿਟ ਆਉਣਗੇ। ਅਤੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਮੈਂ ਕੌਂਗਰੈਟਸ ਕਰਨਾ ਚਾਹੁੰਦਾ। ਆਈ ਥਿੰਕ
ਤੁਹਾਡੇ ਸਾਰਿਆਂ ਤੋਂ ਬਿਨਾਂ ਇਹ ਬਾਬਾ ਸਾਹਿਬ ਬੈਠੇ ਹੈ, ਚੇਅਰਮੈਨ ਸਾਹਿਬ ਹੈ, ਯੂ ਨੋ ਨਾਲ ਮੇਰੇ ਯੂ ਨੋ ਡਾਕਟਰ ਸਾਹਿਬ ਬੈਠੇ, ਯੂ ਨੋ ਮਨਵੀਰ ਜੀ ਅਤੇ ਐਵਰੀਵਨ, ਯੂ ਨੋ ਜਿਨ੍ਹਾਂ ਨੇ ਵੀ ਇਸ ਪ੍ਰੋਗਰਾਮ ਨੂੰ ਲੈ ਕੇ ਆਏ ਹੋ, ਮੈਂ ਕਹੂੰਗਾ ਦਿਸ ਇਜ਼ ਰੀਅਲ ਐਗਜ਼ਾਮਪਲ ਫੋਰ ਦਾ ਡਿਵੈਲਪਮੈਂਟ ਆਫ ਦਾ ਯੂਥ, ਫੋਰ ਦਾ ਡਿਵੈਲਪਮੈਂਟ ਆਫ ਦਾ ਸਟੂਡੈਂਟਸ। ਅਤੇ ਹੁਣ ਸਟੂਡੈਂਟਸ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੋਊਗੀ, ਬਟ ਓਬੀਅਸਲੀ ਜੇ ਉਹਨਾਂ ਨੂੰ ਹੱਬ ਮਿਲੇਗੀ ਅਗਲੇ ਕੋਈ, ਸਾਨੂੰ ਹੁੰਦਾ ਕਿ ਅੱਜ ਮੈਂ ਇੱਕ ਆਰਟੀਕਲ ਪੜ੍ਹ ਰਿਹਾ ਸੀ, ਉਹਦੇ ਵਿੱਚ ਲਿਖਿਆ ਸੀ ਕਿ ਜੇ ਤੁਸੀਂ 5,000 ਸਟੈਪ ਰੋਜ਼ ਵਾਕ ਕਰੋ ਨਾ ਤਾਂ ਯੂ ਆਲਵੇਜ਼ ਸਟੇ ਹੈਲਦੀ। ਅਤੇ ਹੁਣ ਜੇ ਸਾਈਕਲਿੰਗ, ਚਲੋ ਕਿਸੇ ਕੋਲ ਇੰਨਾ ਟਾਈਮ ਨਾ ਹੋਵੇ ਤਾਂ ਅਗਲਾ ਕਹਿੰਦਾ ਯਾਰ 10-15 ਮਿੰਟ ਮੈਂ ਸਾਈਕਲਿੰਗ ਕਰ ਲੈਂਦਾ ਮੈਂ ਆਰਾਮ ਦੀ, ਤੋ ਇਟਸ ਗਿਵ ਦੈਮ ਦਾ ਐਕਟਿਵਨੈਸ, ਮੈਂਟਲ ਐਨਰਜੀ ਬੂਸਟ ਹੁੰਦੀ ਹੈ। ਸੋ ਐਟ ਦਾ ਐਂਡ ਆਈ ਵਿਲ ਸੇ ਥੈਂਕਸ ਟੂ ਆਲ ਆਫ ਯੂ, ਜੋ ਤੁਸੀਂ ਸਟੂਡੈਂਟਸ ਦੇ ਬਾਰੇ ਇੰਨਾ ਸੋਚਦੇ ਹੋ, ਐਂਡ ਓਬੀਅਸਲੀ ਕੰਗਰੈਸ ਟੂ ਦਾ ਸਟੂਡੈਂਟਸ ਟੂ, ਜਿਨ੍ਹਾਂ ਨੂੰ ਅੱਜ ਇੰਨਾ ਵਧੀਆ ਉਪਰਾਲਾ ਮਿਲੂਗਾ। ਥੈਂਕ ਯੂ, ਥੈਂਕ ਯੂ ਆਲ ਜੀ, ਥੈਂਕ ਯੂ। ਬੀ ਫਾਰਮੇਸੀ ਸਿਟੀ ਯੂਨੀਵਰਸਿਟੀ ਸੇ ਕਰ ਰਹੀ ਹੂੰ ਔਰ ਮੈਂ ਹੋਸਟਲ ਮੇਂ ਰਹਿਤੀ ਹੂੰ। ਸ਼ਾਮ ਕੋ ਸਟੱਡੀਜ਼ ਕੇ ਬਾਅਦ ਏਵਨ ਸਾਈਕਲ ਹੱਬ ਜਾਣਾ ਔਰ ਸਾਈਕਲ ਚਲਾਉਣੇ ਮੈਂ ਬਹੁਤ ਮਜ਼ਾ ਆਤਾ ਹੈ। ਗ੍ਰੀਨਰ ਅਰਥ ਕੇ ਲੀਏ ਐਸਾ ਇਨੀਸ਼ੀਏਟਿਵ, ਇਟਸ ਅ ਬਿਗ ਥਮਸ ਅਪ। ਹੈਲਥ ਕੇ ਸਾਥ ਈਕੋ ਫਰੈਂਡਲੀ ਵੀ ਹੈ, ਯੇ ਬਹੁਤ ਅੱਛੀ ਬਾਤ ਹੈ।
So say bye bye to vehicles keep pollution and hi to healthy lifestyle with Avon Cycles. Thank you City University and Avon Cycles. हेलो, मेरा नाम प्रिया है, मैं बिहार से हूँ और मैं अपनी बी फार्मेसी सिटी यूनिवर्सिटी से कर रही हूँ और मैं हॉस्टल में रहती हूँ। शाम को स्टडीज़ के बाद एवन साइकिल हब जाना और साइकिल चलाने में बहुत मज़ा आता है। ग्रीनर अर्थ के लिए ऐसा इनिशिएटिव इट्स अ वेरी बिग थम्स अप। हेल्थ के साथ साथ इको फ्रेंडली भी है, सो ये बहुत अच्छी बात है। सो से बाय बाय टू व्हीकल्स की पॉल्यूशन एंड हाई टू हेल्दी लाइफस्टाइल विद एवन साइकिल्स। थैंक यू सिटी यूनिवर्सिटी एंड एवन साइकिल्स। ਸਤਿ ਸ਼੍ਰੀ ਅਕਾਲ, ਮੇਰਾ ਨਾਮ ਫਰਜ਼ਾਨਾ ਖਾਤੂਨ ਹੈ, ਮੈਂ ਸਿਟੀ ਯੂਨੀਵਰਸਿਟੀ ਦੀ ਵਿਦਿਆਰਥਣ ਹਾਂ ਅਤੇ ਮੈਂ ਹੋਸਟਲ ਵਿੱਚ ਰਹਿੰਦੀ ਹਾਂ। ਰੀਸੈਂਟਲੀ ਸਾਡੀ ਯੂਨੀਵਰਸਿਟੀ ਵਿੱਚ ਏਵਨ ਸਾਈਕਲ ਹੱਬ ਖੁੱਲ੍ਹਿਆ ਹੈ ਐਂਡ ਇਟਸ ਅ ਵੈਰੀ ਫਸਟ ਏਵਨ ਸਾਈਕਲ ਹੱਬ ਇਨ ਪੰਜਾਬ। ਯੂਨੀਵਰਸਿਟੀ ਆਵਰਸ ਤੋਂ ਇਲਾਵਾ ਵੀ ਅਸੀਂ ਸਾਈਕਲਿੰਗ ਲਈ ਸ਼ਾਮ ਨੂੰ ਜਾਂਦੇ ਹਾਂ। ਇਹ ਸਾਡੀ ਹੈਲਥ ਦੇ ਲਈ ਬਹੁਤ ਬੈਨੀਫਿਸ਼ੀਅਲ ਹੈ, ਇਹ ਸਾਡੇ ਈਕੋਸਿਸਟਮ ਲਈ ਵੀ ਬਹੁਤ ਵਧੀਆ ਹੈ। ਬੀਇੰਗ ਅ ਸਟੂਡੈਂਟ ਪਹਿਲਾਂ ਸਾਨੂੰ ਆਪਣੇ ਕੰਮ ਦੇ ਲਈ ਬਹੁਤ ਤੁਰਨਾ ਪੈਂਦਾ ਸੀ, ਪਰ ਹੁਣ ਅਸੀਂ ਏਵਨ ਸਾਈਕਲਸ ਦੀ ਹੈਲਪ ਨਾਲ ਆਪਣੇ ਸਾਰੇ ਕੰਮ ਨੂੰ ਬਹੁਤ ਹੀ ਆਸਾਨੀ ਨਾਲ ਪੂਰੇ ਕਰ ਸਕਦੇ ਹਾਂ। ਮੈਂ ਸਿਟੀ ਯੂਨੀਵਰਸਿਟੀ ਐਂਡ ਏਵਨ ਸਾਈਕਲਸ ਦਾ ਧੰਨਵਾਦ ਕਰਦੀ ਹਾਂ ਫੋਰ ਦਿਸ ਗ੍ਰੇਟ ਇਨੀਸ਼ੀਏਟਿਵ। ਹੈਲੋ, ਮੇਰਾ ਨਾਮ ਸਾਹਿਬਜ਼ਾਦਾ ਯਾਮਿਨ ਹੈ, ਮੈਂ ਕਸ਼ਮੀਰ ਕਾ ਰਹਿਣੇ ਵਾਲਾ ਹੂੰ। ਮੈਂ ਅਭੀ ਆਪਣੀ ਬੀ ਫਾਰਮੇਸੀ ਸਿਟੀ ਯੂਨੀਵਰਸਿਟੀ ਮੈਂ ਕਰ ਰਹਾ ਹੂੰ। ਮੈਂ ਖੁਸ਼ ਸ਼ੁਕਰਗੁਜ਼ਾਰ ਹੂੰ ਏਵਨ ਸਾਈਕਲਸ ਕਾ ਕਿ ਉਨਹੇ ਹਮਾਰੀ ਸਿਟੀ ਯੂਨੀਵਰਸਿਟੀ ਮੈਂ ਆਪਣੇ ਸਾਈਕਲਸ ਹਮੇਂ ਅਵੇਲੇਬਲ ਰੱਖੀ ਹੈ। ਸਾਈਕਲਸ ਜੋ ਹੈ ਇਸਸੇ ਹਮਾਰੀ ਦੂਰ ਕਾ ਸਫ਼ਰ ਜੋ ਹੈ ਉਹ ਬਹੁਤ ਆਸਾਨ ਹੁਆ ਹੈ ਔਰ ਹਮਾਰੀ ਫਿਟਨੈਸ ਕੇ ਲੀਏ ਸਾਈਕਲਸ ਬਹੁਤ ਜ਼ਰੂਰੀ ਹੈ। ਹਮ ਆਪਣਾ ਕੁਆਲਿਟੀ ਟਾਈਮ ਦੋਸਤੋਂ ਕੇ ਸਾਥ ਸਪੈਂਡ ਕਰ ਸਕਤੇ ਹੈ ਔਰ ਹਮਾਰੀ ਫਿਟਨੈਸ ਹਮਾਰੀ ਸਪੋਰਟਸ ਆ ਜਾਤੀ ਹੈ ਉਸਮੇਂ ਬਹੁਤ ਹੈਲਪ ਕਰ ਦੇਤਾ ਹੈ ਹਮਾਰੀ। ਸੋ ਮੇਰਾ ਮੈਸੇਜ ਇਹੀ ਹੈ ਕਿ ਹਮ ਪੈਟਰੋਲੀਅਮ ਪੇ ਚੱਲਨੇ ਵਾਲੀ ਵਹੀਕਲਸ ਕੋ ਬੰਦ ਕਰ ਦੇ ਔਰ ਸਾਈਕਲਸ ਕਾ ਇਨੀਸ਼ੀਏਟਿਵ ਸ਼ੁਰੂ ਕਰੇ। ਥੈਂਕ ਯੂ ਸੋ ਮਚ, ਥੈਂਕ ਯੂ ਸਿਟੀ ਯੂਨੀਵਰਸਿਟੀ ਐਂਡ ਏਵਨ ਸਾਈਕਲਸ। ਹੈਲੋ, ਆਮ ਪ੍ਰੀਸ਼ੀਅਸ ਫ੍ਰੋਮ ਈਸਟ ਅਫਰੀਕਾ ਸਟੂਡੈਂਟ ਐਟ ਸਿਟੀ ਯੂਨੀਵਰਸਿਟੀ। ਆਈ ਵੁੱਡ ਲਾਈਕ ਟੂ ਟੇਕ ਦਿਸ ਓਪਰਚੁਨਿਟੀ ਟੂ ਥੈਂਕ Avon Cycle and City University providing us a cycling hub. It's a good experience. I like the fact that it's making us fit and more healthy. Thank you, Avon Cycle and City University. Hi everyone, I'm David Yumna and I'm from Manipur, Northeast, and I'm studying B Pharmacy at here, City University, Ludhiana. And I'm very thankful to Avon for providing us this opportunity to stay healthy and fresh. Thank you, City University. Pedal your ways to happiness and leave your worries to dust. Hello guys, myself Jasmeet Kaur from BLLB 3rd sem. Firstly, I want to thank Avon Cycles for providing such a great opportunity to riding the bicycles under the university campus. It provides us the greener environment and it also helps us to maintain ourselves physically strong. They are joy to ride and the experience is so fantastic.